Lassie hoagie ਸਤਿ ਸ਼੍ਰੀ tic ਅਕਾਲ tac ਸਾਰਿਆਂ ਨੂੰ। mon I see. ਜੇ ਤੁਸੀਂ ਆਪਣੇ ਗਰਾਜ ਡੋਰ ਨੂੰ ਕਨੈਕਟ ਕਰਨਾ ਚਾਹੁੰਦੇ ਹੋ ਆਪਣੇ ਮਿਰਰ ਦੇ ਨਾਲ, ਅੱਜ ਕੱਲ੍ਹ ਨਵੀਂ ਗੱਡੀਆਂ 'ਚ ਇਹ ਸਿਸਟਮ ਆਉਂਦਾ ਹੈ। ਸੋ ਮੇਰੇ ਕੋਲ ਮੇਰਾ ਗਰਾਜ ਕੀ ਫੋਬ ਆ, ਅਤੇ ਜੇ ਤੁਸੀਂ ਦੇਖੋ ਤਾਂ 3 ਬਟਨ ਆ, ਤਿੰਨਾਂ ਵਿੱਚੋਂ ਤੁਸੀਂ ਦੋਨਾਂ ਨੂੰ ਦਬਾਉਣਾ ਹੈ। ਇਹ ਤਾਂ ਫੇਸ ਕਰੇ, ਪਹਿਲਾਂ ਲਾਲ ਆਊਗੀ ਲਾਈਟ, ਅਤੇ ਜਦੋਂ ਇਹ ਗ੍ਰੀਨ ਹੋ ਗਈ ਤਾਂ ਇਹ ਰੀਸੈਟ ਹੋ ਜਾਏਗੀ। ਹੁਣ ਇੱਥੇ 3 ਬਟਨ ਆ, ਤਿੰਨਾਂ ਬਟਨ 'ਚ ਤੁਸੀਂ ਕਿਹਦੇ ਨਾਲ ਤੁਸੀਂ ਇਹਨੂੰ ਓਪਰੇਟ ਕਰਨਾ ਚਾਹੁੰਦੇ ਹੋ। ਜਿੱਦਾਂ ਮੈਂ ਇਹਨੂੰ ਓਪਰੇਟ ਕੀਤਾ ਅਤੇ ਨਾਲ ਮੈਨੂੰ ਦੱਬ ਕੇ ਰੱਖਣਾ ਆਪਣਾ ਇਹਨੂੰ। ਹੁਣ ਇਹ ਆਪਣੇ ਥੱਲੇ ਆ ਗਿਆ ਨਹੀਂ, ਅਤੇ ਮੇਰੀ ਉਹ ਬਲਿੰਕ ਹੋ ਰਹੀ ਆ ਹਰੀ ਲਾਈਟ, ਦੇਖੋ ਠੀਕ ਹੈ। ਇਹ ਪ੍ਰੋਗਰਾਮ ਹੋ ਗਈ। ਹੁਣ ਤੁਸੀਂ ਆਪਾਂ ਦੇਖਦੇ ਹਾਂ ਕਿ ਮਤਲਬ ਕਿ ਪ੍ਰੋਗਰਾਮ ਹੋਈ ਵੀ ਹੈ ਕਿ ਨਹੀਂ। ਲੈਟਸ ਸੀ, ਆਪਾਂ ਇਹਨੂੰ ਬਟਨ ਦੱਬਾਂਗੇ, ਇਹ ਰੱਖਤਾ ਥੱਲੇ। ਲੈਟਸ ਸੀ, ਕੁਛ ਨਹੀਂ ਹੋਇਆ। ਇਹਦੇ ਕੁਛ ਹੈ ਨਹੀਂ।